लाख खाना चार सौ आएंगे लाख जाने के फिर जो लाख डेढ़ लाख रुपया आता है महीने का तो फिर बंदा सीधा हो जाता है। अस्सलाम वालेकुम। वालेकुम सलाम। क्या हाल चाल है? ठीक ठाक हो? शुक्र है अल्लाह की। सुना जी दोस्त की नाम अपना? बिलाल। बिलाल साहब उम्र कितनी है? उम्र 16 साल। 16 साल ते छोटी जी उम्र दे विच एडा वड्डा काम? ए शौक यार अपना निक्के होंदे आ तू। अच्छा काम कीते भाई अबू नू आख्या ते भाई नू आख्या आयो काम कर लिया शौक अपना। अच्छा शौक दा कोई मोल नहीं माशाल्लाह। ते आपे ही सारा डेरा सांभिया दा या भाई भी ते अबू वीर विच शामिल ने? पट्ठे छट्टे लिया दिंदे ने आपे डेरा सांभिया सारा सारा डेरा माशाल्लाह। ते एडी छोटी उम्र दे विच तुहानू औखा काम नहीं लगा? नहीं जी शौक शौक दा तां दसने कोई मोल नहीं मतलब जो शौक च पै जांदा ते ऐसे वास्ते पढ़ाई छड्ड छड्डी ते चला गया। अच्छा ए पढ़ाई इसे वास्ते छड्ड छड्डी है? हां जी। ते इस काम नू तुसीं की समझदे हो तुहानू इस काम दा शौक क्यों पिया है? बचपन तो शौक है जी यार रंग साडे वड्डे भी इधर रंग ने हथे ही तूना सा भी हथे ही कदार नहीं। किन्ने जानवर जी इस टाइम? इस टाइम है ने कोई 30-40 जानवर है ने। 30-40 जानवर? हाँ जी। ते ए जेड़ा डेरा तुहाडे कोल ए किन्नी जगह ते है? ये है कोई तिना चौंक नाला च। तिना चौंक नाला च? ते 30 जानवर विच मज्जां ते गावां ने या किन्नियां मज्जां ते किन्नियां गावां जी? कोई 15 का मज्जां ने विच गावां ने विच दूसरे निक्के कटून ने। ठीक है ते किन्ने बंदे इस डेरे ते यानी कि इन्हां दी देखभाल करदे पे हो? दो बंदे ही इस डेरे दी देखभाल करन वाले। दो जी? एक आपे ते नाल नाल एक मुलाजम। मुलाजम रख्या दा? हां जी। ठीक हो गया। अच्छा चौधरी साहब 16 साल उम्र है तुहाडी माशाल्लाह ते किन्ना के मंथली कमांडे हो इथों? इथों कमा लईदा माशाल्लाह महीने दा कोई लख डेढ़ कमा लईदा। माशाल्लाह माशाल्लाह क्या बात है। ते सिर्फ जेड़ा लख डेढ़ कमांदे हो तुसी गे हो कि या जेड़े दूसरे भाई ने या वाल साहब ने वो भी इहदे विच शामिल ने? शामिल ने शामिल ने। वो भी शामिल ने जी। ठीक हो गया। इन्ने जानवर जेड़े ने इन्हां नू पालना की समझदे हो कि तुहाडे वास्ते मुश्किल काम है या सौखा है? सौखा काम है साडे वास्ते। किवें सौखा आखदे हो? लोक ते आंदे ने बड़ा ही औखा काम है। नो जो इस बचपन तू लगे ने इत्थे तूं सानू सौखा ही लगना हूं पहले जरूर औखा लगदा ही हूं तो सौखा है। अच्छा किन्ने साल हो गए तुसीं इस काम दे विच वड़े दे? ਮੈਨੂੰ ਸਾਲ ਕੋਈ 8 ਸਾਲ ਹੋ ਗਏ ਨੇ ਇਸ ਕੰਮ ਦੇ ਬਾਰੇ। ਮਾਸ਼ਾਅੱਲਾ 8 ਸਾਲ ਯਾਨੀ ਕਿ 8 ਸਾਲ ਦੀ ਉਮਰ 'ਚ ਤੁਸੀਂ ਜਾਨਵਰਾਂ 'ਚ ਆ ਗਏ ਹੋ? ਹਾਂਜੀ ਆ। ਤੇ ਮਾਸ਼ਾਅੱਲਾ 8 ਸਾਲ ਦੀ ਉਮਰ 'ਚ ਤੁਸੀਂ ਲੱਖ ਡੇਢ ਰੁਪਿਆ ਕਮਾਉਣ ਲੱਗ ਪਏ ਹੋ ਤੁਹਾਨੂੰ ਕਿਹਦਾ ਮਹਿਸੂਸ ਹੁੰਦਾ? ਠੀਕ ਮਹਿਸੂਸ ਹੁੰਦਾ ਹੁਣ ਰੋਜ਼ੀ ਨੂੰ ਬੰਦਾ ਲੱਗੇ ਰੱਖ ਦੇ। ਦੂਸਰਿਆਂ ਨੂੰ ਕੀ ਮਸ਼ਵਰਾ ਦੇਵੋਗੇ? ਦੂਸਰਿਆਂ ਨੂੰ ਤਾਂ ਕਿ ਰੱਖੋ ਆਪਣੇ ਲਈ ਇਹ ਫਾਇਦਾ ਜੀ ਬਾਹਰ ਬੂਹ ਛੱਡੋ ਇਹ ਕੰਮ ਠੀਕ ਜੀ। ਅੱਛਾ ਇਹ ਕਿਹੜੀ ਨਸਲ ਦੀਆਂ ਮੱਝਾਂ ਨੇ ਜੀ? ਇਹ ਸਾਰੀ ਆਰਫ ਵਾਲੇ ਦੀਆਂ ਜੀ ਨਸਲ। ਸਾਰੀ ਆਰਫ ਵਾਲੇ ਦੀਆਂ? ਹਾਂਜੀ। ਕੀ ਆਰਫ ਵਾਲੇ ਜੀ ਖਾਸ ਗੱਲ ਕੀ ਹੈ? ਕਿਉਂ ਆਰਫ ਵਾਲੇ ਦੀ ਖਾਸ ਗੱਲ ਹੈ ਮੈਂ ਹੀ ਲੰਬੀ ਮਦਰੇ ਕਰਦੀ ਹੋਏ ਮਈਆਂ ਤੇ ਥੋੜੇ ਲੁੰਡੀਆਂ ਹੁਣ। ਠੀਕ ਤੇ ਦੁੱਧ ਦੀ ਕੀ ਰੂਟੀਨ ਹੈ ਇਹਨਾਂ ਦੀ? ਦੁੱਧ ਸਹੀ ਦਿੰਦੀਆਂ? ਹਾਂ ਦੁੱਧ ਸਹੀ ਦਿੰਦੇ ਵਿੱਚ ਮਈਆਂ ਨੇ ਕੋਈ 10 ਕਿਲੋ ਦਿੰਦੀ ਹੈ ਇੱਕ ਟਾਈਮ ਦਾ ਕੋਈ 7 ਕਿਲੋ ਦਿੰਦੀ ਹੈ ਕੋਈ 6 ਕਿਲੋ ਦਿੰਦੀ ਹੈ। ਠੀਕ ਹੋ ਗਿਆ। ਅੱਛਾ ਇਹ ਫਾਰਮ ਅਸੀਂ ਦੇਖ ਰਹੇ ਹਾਂ ਤੁਹਾਡੇ ਫਾਰਮ ਦੀ ਸਫਾਈ ਸੁਥਰਾਈ ਦਾ ਨਿਜ਼ਾਮ ਕੀ ਹੈ ਤੁਹਾਡਾ? ਜੀ ਠੀਕ ਹੈ ਬਾਰਿਸ਼ ਦੀ ਵਜ੍ਹਾ ਤੁਹਾਨੂੰ ਸਫਾਈ ਹੁਣ ਥੋੜ੍ਹੀ ਗੰਦੀ ਹੋਈ ਦੀ ਹੈ ਛੱਡੀਆਂ ਗੁੱਡੀਆਂ ਆਉਂਦੀਆਂ ਨੇ ਤੇ ਡਾਕਟਰ ਡੂਟਰ ਪੱਠੇ ਛੱਟੇ ਲੈ ਕੇ ਤੇ ਗੰਦੇ ਹੋ ਜਾਂਦੇ ਨੇ ਹੁਣ ਇਸ ਟਾਈਮ ਸਫਾਈ ਹੁੰਦੀ ਹੈ ਜੋ ਧੁੱਪ ਜਾ ਸੁੱਕ ਆਉਂਦੀ ਹੈ ਉਹ ਸਫਾਈ ਹੋ ਜਾਂਦੀ ਹੈ। ਅੱਛਾ 8 ਸਾਲ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਆ ਤੇ 8 ਸਾਲਾਂ 'ਚ ਤੁਸੀਂ ਮੱਝਾਂ ਨੂੰ ਕਿੰਨਾ ਕੁ ਜਾਣ ਗਏ ਹੋ? ਬੜਾ ਜਾਣ ਗਿਆ ਜੀ ਮੱਝ ਲੈ ਬੰਦਾ ਵੇਖ ਕੇ ਥਣਾ ਛਣਾ ਹਰ ਚੀਜ਼ ਬੰਦਾ ਵੇਖ ਕੇ ਲੇ। ਠੀਕ ਹੈ। ਮੱਝ ਖਰੀਦਣਾ ਹੋਏ ਤੇ ਤੁਸੀਂ ਆਪੇ ਖਰੀਦ ਲੈਂਦੇ ਹੋ? ਜੀ ਖਰੀਦ ਲੈਂਦੇ। ਰੇਟ ਸ਼ੇਟ ਸਹੀ ਕਰ ਲੈਂਦੇ ਹੋ? ਜੀ। ਅੱਛਾ ਮੱਝ ਜਿਹੜੀ ਆ ਇੱਕ ਚੰਗੀ ਮੈਂ ਜਿਹੜੀ ਆ ਉਹ ਕਿੰਨੇ 'ਚ ਖਰੀਦਦੇ ਹੋ ਤੇ ਕਿਹੜੀ ਕਿਹੜੀ ਖੂਬੀ ਹੋਣੀ ਚਾਹੀਦੀ ਉਹਦੇ 'ਚ? ਮੈਂ 8-9 ਕਿਲੋ ਦੁੱਧ ਦੇ ਇੱਕ ਟਾਈਮ ਦਾ ਉਹ ਖਰੀਦ ਲੈਂਦੇ ਕੋਈ 2.5-2 ਲੱਖ ਦੀ। ਠੀਕ ਹੋ ਗਿਆ। ਅੱਛਾ ਮੱਝਾਂ ਵੇਚਣ ਦਾ ਕੰਮ ਵੀ ਕਰਦੇ ਹੋ ਜਾਂ ਖਰੀਦੀ ਕੇ ਜਾਂਦੇ ਹੋ? ਖਰੀਦਨੇ ਵੀ ਆ ਤੇ ਵੇਚਨੇ ਵੀ ਆ। ਵੇਚਦੇ ਹੋ ਜਦੋਂ ਤੇ ਵਾਲ ਸਾਹਿਬ ਵੇਚਦੇ ਨੇ ਜਾਂ ਖੁਦ ਵੇਚਦੇ ਹੋ? ਕਈ ਵਾਰੀ ਆਪੇ ਵੇਚਦੇ ਕਈ ਵਾਰੀ ਵਾਲ ਵੇਚਦੇ। ਅੱਛਾ ਯਾਨੀ ਕਿ ਮੱਝਾਂ ਵੇਚਣਾ ਵੀ ਇੱਕ ਮੁਸ਼ਕਲ ਕੰਮ ਹੈ ਤੇ ਤੁਸੀਂ ਇਹ ਸਾਰੇ ਕੰਮ ਸਿੱਖ ਗਏ ਹੋ? ਸਿੱਖ ਗਏ। ਧਾਰ ਛਾਰ ਕੱਢਣਾ? ਧਾਰ ਛਾਰ ਕਰਨਾ ਹਰ ਚੀਜ਼ ਕਰ ਲਈ। ਯਾਨੀ ਕਿ ਇੱਕ ਮੱਝ ਨੂੰ ਜਿੰਨਾ ਬੰਦਾ ਜਾਣ ਸਕਦਾ ਉਹਨਾਂ ਜਾਣਦੇ ਹੋ ਜੀ? ਤੇ ਮੱਝ ਜਦੋਂ ਬਿਮਾਰ ਹੁੰਦੀ ਹੈ ਤੇ ਕਿਸੇ ਡਾਕਟਰ ਨਾਲ ਮਸ਼ਵਰਾ ਕਰਦੇ ਹੋ ਕਿ ਆਪੇ ਹੀ ਦਵਾਈ ਸ਼ਵਾਈ ਲਾਉਂਦੇ ਇਹਨੂੰ? ਬੁਖਾਰ ਹੁੰਦਾ ਕੋਈ ਦਵਾਈ ਸ਼ਵਾਈ ਆਪੇ ਰੱਖੀ ਬੰਦਾ ਬਣਵਾ ਲੈਂਦਾ ਕੋਈ ਕਲਮੀ ਛੋੜਾ ਠੀਕ ਨਹੀਂ ਸਾਜਰ ਬੰਦਾ ਲੈ ਕੇ ਤੇ ਮੈਂ ਬੁਖਾਰ ਹੋਏ ਤੇ ਮੈਂ ਕੋਈ ਘੰਟੇ ਡੇਢ ਬਾ ਪਿਸ਼ਾਬ ਕਰਦੀ ਆ ਫਿਰ ਜਾ ਕੇ ਮੇਰਾ ਜਿਸਮ ਖੁੱਲਦਾ। ਠੀਕ ਹੋ ਗਿਆ। ਯਾਨੀ ਕਿ ਆ ਜਿਹੜੀਆਂ ਤੁਸੀਂ ਚੀਜ਼ਾਂ ਦੱਸੀਆਂ ਨੇ ਇਹ ਕਿੰਨੇ ਦਿਨ ਤੇ ਕਿੰਨੀਆਂ ਕਿੰਨੀਆਂ ਦੇਣੀਆਂ ਚਾਹੀਦੀਆਂ ਨੇ? ਇਹ ਦੋ ਦਿਨ ਦੇਣੇ ਚਾਹੀਦੇ ਨੇ। ਤੂੰ ਬਾਹਰ ਪਿੱਛੇ ਬੰਨ ਕੇ ਨਾ 2 ਦਿਨ ਦੇ ਦੂ ਤੈਨੂੰ ਮੈਂ 3rd ਦਿਨ ਖੁੱਲ੍ਹ ਕੇ ਪਿਸ਼ਾਬ ਕਰੇਗੀ ਮੈਂ ਦਾ ਬੁਖਾਰ ਟੁੱਟ ਜਾਏਗਾ। ਠੀਕ ਹੋ ਗਿਆ। ਯਾਨੀ ਕਿ ਡਾਕਟਰ ਨਾਲ ਮਸ਼ਵਰਾ ਕਰਨ ਦੀ ਲੋੜ ਨਹੀਂ? ਜੇ ਜ਼ਿਆਦਾ ਹੋਏ ਨਹੀਂ ਪਤਾ ਚੱਲਦਾ ਫਿਰ ਡਾਕਟਰ ਨੂੰ ਬੁਲਾਈਦਾ। ਅੱਛਾ ਮੱਝ ਜਿਹੜੀ ਹੈ ਜਦੋਂ ਨਹੀਂ ਕਰਵਾਉਣੀ ਹੁੰਦੀ ਹੈ ਤੇ ਡਾਕਟਰ ਕੋਲੋਂ ਸੀਮਾ ਦਿਖਵਾਉਂਦੇ ਹੋ ਕਿ ਜਾਂ ਕੋਈ ਸਾਂਡ ਵਗੈਰਾ ਰੱਖਿਆ ਦੇ? ਜੀ ਸਾਂਡ ਵਗੈਰਾ ਰੱਖੇ ਨੇ 2-3 ਸਾਂਡ ਨੇ। 2-3 ਨੇ? ਹਾਂਜੀ। ਤੇ
ਕੀ ਸਮਝਦੇ ਹੋ ਕਿ ਸਿਮਨ ਜਿਹੜਾ ਉਹ ਅਜੇ ਤੱਕ ਨਹੀਂ ਤੁਸੀਂ ਰਖਵਾਇਆ? ਕਈ ਵਾਰੀ ਖਾੜੀ ਦਾ ਜ਼ਰੂਰ ਨਹੀਂ, ਕੋਈ ਡੰਗਰ ਜਿਹੜਾ ਸਾਹ ਨਾ ਖਲੋਂਦਾ, ਕੋਈ ਟੀਕਿਆਂ ਨਾ ਖਲੋਂਦਾ। ਠੀਕ ਹੈ। ਅੱਛਾ ਇੱਕ ਮੈਂ ਜਿਹੜੀ ਹੈ ਉਹ ਕਿੰਨੀ ਦੇਰ ਤੱਕ, ਯਾਨੀ ਕਿ ਮਾਸ਼ਾਅੱਲਾ 8 ਸਾਲ ਹੋ ਗਿਆ ਤੁਹਾਨੂੰ ਇਸ ਕੰਮ 'ਚ ਵੜੇ ਦਾ, ਕਿੰਨੀ ਦੇਰ ਤੱਕ ਇੱਕ ਮੱਝ ਨੂੰ ਤੁਸੀਂ ਮੁਸਲਸਲ ਕੋਲ ਰੱਖਦੇ ਹੋ? ਅਸਾਂ ਇੱਕ ਮੱਝ ਨੂੰ ਕੋਈ 2 ਸਾਲ ਰੱਖ ਲਈਦਾ, ਕੋਈ 3 ਸਾਲ ਰੱਖ ਲਈਦਾ, ਕੋਈ 4 ਸਾਲ ਇਸ ਤਰ੍ਹਾਂ। ਅੱਛਾ ਵੇਚ ਮੱਝਾਂ ਵੇਚਦੇ ਹੋ, ਵੇਚਣ ਦੀ ਕੀ ਰੀਜ਼ਨ ਹੁੰਦੀ ਹੈ ਮੱਝ ਨੂੰ? ਮਤਲਬ ਪ੍ਰੋਪਰ ਵੀ ਤੁਸੀਂ ਚਲਾ ਸਕਦੇ ਹੋ ਵਾਵਾ ਸਾਲਾਂ ਤੱਕ? ਮੱਝ ਨੂੰ ਵੇਚਣ ਦਾ ਇਹ ਖੂਬੀ ਹੁੰਦੀ ਜਦੋਂ ਮਹੀਆਂ ਮੱਝਾਂ ਬੁੱਢੀਆਂ ਹੋ ਜਾਂਦੀਆਂ ਨੇ ਉਦੋਂ ਨਾਲ ਵੇਚ ਦੇਈਦਾ। ਉਹ ਦੁੱਧ ਘਟਾ ਜਾਂਦੀਆਂ ਨੇ? ਦੁੱਧ ਘਟਾ ਜਾਂਦੀਆਂ, ਦੁੱਧ ਨਹੀਂ ਘਟਾਉਂਦੀਆਂ, ਉਹਨੂੰ ਵੇਚ ਛੱਡੀਦਾ ਉਹਨਾਂ ਨੂੰ, ਕਿਉਂਕਿ ਬੁੱਢੀਆਂ ਹੋ ਜਾਂਦੀਆਂ, ਦੰਦ ਛੰਦ ਘਿਰ ਜਾਂਦੇ, ਫਿਰ ਪੈਸਾ ਥੋੜ੍ਹਾ ਘੱਟ ਲੱਭਦਾ, ਫਿਰ ਦੇਖ ਲਈਦਾ। ਇਹਨੇ ਟਾਈਮ 'ਤੇ ਵੇਚ ਛੱਡਦੇ? ਟਾਈਮ 'ਚ ਵੇਚ ਛੱਡਣੇ। ਅੱਛਾ ਮੱਝ ਕਿਹੜੇ ਸੂਏ 'ਚ ਚੰਗਾ ਦੁੱਧ ਦਿੰਦੀ ਹੈ? ਮੱਝ ਦੂਏ ਸੂਏ, ਤੀਸਰੇ ਦੂਏ ਜਾ ਕੇ ਚੰਗਾ ਦੁੱਧ ਦਿੰਦੀ ਹੈ। ਇਹ ਦੋਨਾਂ ਸੂਆਂ 'ਚ ਚੰਗਾ ਦੁੱਧ ਦਿੰਦੀ ਹੈ? ਜਿੰਨਾ ਪਾਓ ਉਨਾ ਦੁੱਧ ਲਓ। ਠੀਕ ਹੈ। ਅੱਛਾ ਤੁਸੀਂ ਪਾਉਣ ਦੀ ਗੱਲ ਕੀਤੀ ਹੈ, ਕੀ ਪਾਉਂਦੇ ਹੋ ਮੱਝ ਨੂੰ ਦੁੱਧ ਜ਼ਿਆਦਾ ਲੈਣ ਲਈ? ਅਸੀਂ ਦੁੱਧ ਜ਼ਿਆਦਾ ਲੈਣ ਲਈ ਵੰਡਾ ਪਾਉਂਦੇ ਹਾਂ ਜੀ। ਕਿਹੜਾ ਵੰਡਾ? ਅਰਫਾਨ ਵੰਡਾ। ਇੱਕ ਮੱਝ ਨੂੰ ਕਿੰਨਾ ਕੁ ਪਾਹੜਦੇ ਹੋ? 2 ਕਿਲੋ ਪਾਹੜੀ ਦਾ। ਇੱਕ ਮੱਝ ਨੂੰ? ਹਾਂਜੀ। ਅਤੇ ਕੀ ਉਹ 2 ਕਿਲੋ ਦਾ ਜਿਹੜਾ 2 ਕਿਲੋ ਵੰਡੇ ਨਾਲ ਕਿੰਨਾ ਕੁ ਦੁੱਧ ਵੜਾ ਹਟਦੀ ਹੈ? 2-3 ਕਿਲੋ ਵਧਾਉਂਦੀ ਹੈ। 2-3 ਕਿਲੋ? ਹਾਂਜੀ। ਇੱਕ ਮੱਝ ਦੇ ਉੱਤੇ ਡੇਲੀ ਦਾ ਕਿੰਨਾ ਕੁ ਖਰਚਾ ਆ ਜਾਂਦਾ? ਇੱਕ ਮੱਝ 'ਚ ਆ ਜਾਂਦਾ ਡੇਲੀ ਦਾ ਕੋਈ 200-300 ਖਰਚਾ ਆ ਜਾਂਦਾ। 300 ਖਰਚਾ ਆ ਜਾਂਦਾ? ਹਾਂਜੀ। ਅਤੇ ਮੱਝ ਡੇਲੀ ਦਾ ਯਾਨੀ ਕਿ 300 ਮੋੜ ਕੇ ਉੱਤੇ ਕਿੰਨਾ ਕੁ ਦੇ ਹਟਦੀ ਹੈ? ਉੱਤੇ ਕੋ ਦੇ ਹਟਦੀ ਆ, ਕੋਈ 400-500 ਲੱਭ ਵੀ ਜਾਂਦਾ ਬੰਦੇ ਨੂੰ। 400-500 ਦੋ ਟਾਈਮਾਂ ਦਾ। ਅੱਛਾ ਇਸ ਡੇਰੇ ਦੇ ਉੱਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇੰਨੇ ਹੀ ਜਾਨਵਰ ਰੱਖੇ ਨੇ ਕਿ ਜਾਂ ਜ਼ਿਆਦਾ ਵੀ ਕਿਸੇ ਵਕਤ? ਜ਼ਿਆਦਾ ਰੱਖੇ ਨੇ, ਹੁਣ ਸਿਆਲ ਦੀ ਵਾਰ ਠੰਡ ਘੱਟ ਕੀਤੇ ਨਾ, ਹੁਣ ਅੱਗੋਂ ਜ਼ਿਆਦਾ ਡੇਰਾ ਵਧਾਵਾਂਗੇ ਤਾਂ ਹੁਣ ਲਿਆਉਣੇ ਨੇ ਅੱਗੋਂ। ਕਿੰਨੇ ਕੁ ਜ਼ਿਆਦਾ ਰੱਖਦੇ ਹੋ ਡੰਗਰ? ਅਸਾਂ ਨੇ ਕੋਈ 40-42-43 ਡੰਗਰ ਰੱਖਣੇ ਹਨ। 40-42 ਇਸ ਡੇਰੇ 'ਚ ਆਸਾਨੀ ਨਾਲ ਆ ਜਾਂਦੇ ਨੇ? ਹਾਂਜੀ, ਡੇਰੇ ਆਸਾਨੀ ਨਾਲ ਆ ਜਾਂਦੇ ਨੇ। ਅਤੇ ਸਰਦੀਆਂ 'ਚ ਕੰਮ ਕਰਨਾ ਇਹਦਾ ਔਖਾ ਹੈ ਕਿ ਜਾਂ ਗਰਮੀਆਂ 'ਚ? ਗਰਮੀਆਂ 'ਚ ਔਖਾ, ਬਸ ਗਰਮੀਆਂ 'ਚ ਇਹ ਧੁੱਪ 'ਚ ਪੱਠੇ ਨਹੀਂ ਆਉਂਦੇ। ਅੱਛਾ। ਤੇ ਸਰਦੀਆਂ 'ਚ ਬੰਦਾ ਲੈ ਲਵਾਉਂਦਾ। ਜਾਨਵਰ ਜਿਹੜੇ ਨੇ ਕੰਮ ਤੇ, ਚਲੋ ਤੁਹਾਡੇ ਵਾਸਤੇ ਤੇ ਔਖਾ, ਜਾਨਵਰ ਜਿਹੜੇ ਨੇ ਉਹ ਗਰਮੀਆਂ 'ਚ ਸਹੀ ਰਹਿੰਦੇ ਨੇ ਜਾਂ ਸਰਦੀਆਂ 'ਚ? ਮੌਸਮ ਸਹੀ, ਗਰਮੀਆਂ 'ਚ ਵੀ ਇਹ ਤੇ ਸਹੀ ਰਹਿੰਦੇ, ਸਰਦੀਆਂ 'ਚ ਜ਼ਿਆਦਾ ਮੰਗਦੇ ਨੇ ਲੰਗਰ। ਸਰਦੀ ਜ਼ਿਆਦਾ ਮੰਗਦੇ ਨੇ? ਹਾਂਜੀ। ਅੱਛਾ ਦੁੱਧ ਦੀ ਮਿਕਦਾਰ ਸਰਦੀਆਂ 'ਚ ਜ਼ਿਆਦਾ ਹੁੰਦੀ ਹੈ ਜਾਂ ਗਰਮੀਆਂ 'ਚ? ਗਾਈਆਂ ਦੀ ਦੁੱਧ ਦੀ ਮਿਕਦਾਰ ਗਰਮੀਆਂ 'ਚ ਜ਼ਿਆਦਾ ਹੁੰਦੀ ਹੈ, ਮਹੀਆਂ ਦੀ ਸਰਦੀਆਂ 'ਚ ਜ਼ਿਆਦਾ ਹੁੰਦੀ ਹੈ। ਅੱਛਾ ਗਾਵਾਂ ਵੀ ਰੱਖੀਆਂ ਨੇ ਤੁਸੀਂ ਅਤੇ ਮੱਝਾਂ ਵੀ ਰੱਖੀਆਂ? ਹਾਂਜੀ। ਅਤੇ ਦੋਨਾਂ ਦੀ ਇਕੱਠੀ ਫਾਰਮਿੰਗ ਕਰਨ ਦਾ ਕੋਈ ਖਾਸ ਮਕਸਦ ਹੈ ਕਿ ਉਂਝ ਹੀ ਸ਼ੌਕ ਹੈ ਦੋਨਾਂ ਦਾ? ਉਂਝ ਹੀ ਸ਼ੌਕ ਹੈ ਜੀ ਦੋਨਾਂ ਦਾ। ਦੋਨਾਂ ਦਾ ਸ਼ੌਕ ਹੈ? ਹਾਂਜੀ। ਅਤੇ ਦੋਨਾਂ ਦਾ ਜਿਹੜਾ ਦੁੱਧ ਹੈ ਉਹਦੇ 'ਚ ਵੀ ਸੇਲ ਕਰਨ 'ਚ ਕੋਈ ਫਰਕ ਹੈ ਕਿ ਜਾਂ ਇੱਕ ਹੀ ਰੇਟ 'ਤੇ ਜਾਂਦਾ? ਮਹੀਆਂ ਦਾ ਜਾਂਦਾ 100 ਰੁਪਏ ਅਤੇ ਗਾਈਆਂ ਦਾ ਜਾਂਦਾ 90। ਗਾਈਆਂ ਦਾ 90? ਅਤੇ ਗਾਈਆਂ ਜਿਹੜੀਆਂ ਨੇ ਉਹ ਬਹੁਤਾ ਦੁੱਧ ਦਿੰਦੀਆਂ ਜੇ ਜਾਂ ਮੱਝਾਂ? ਗਾਈਆਂ ਵੀ ਦਾ ਸਾਡੇ ਕੋਲ ਜਿਹੜੀ ਉਹ ਗਾਈਆਂ ਜ਼ਿਆਦਾ ਦਿੰਦੀਆਂ, ਉਹ ਵੀ ਇੱਕ ਟਾਈਮ ਨੂੰ 10 ਅਤੇ ਮਹੀਂ ਵੀ ਇੱਕ ਟਾਈਮ ਨੂੰ 10 ਕਰਦੀ। ਯਾਨੀ ਕਿ ਮੱਝਾਂ ਦਾ ਅਤੇ ਗਾਵਾਂ ਦਾ ਤੁਹਾਡੇ ਕੋਲ ਜਿਹੜੀ ਇੱਕੋ ਬਰਾਬਰ ਬਰਾਬਰ ਹੀ ਦੁੱਧ ਦਿੰਦੀ? ਹਾਂਜੀ। ਅੱਛਾ ਪੱਠੇ ਲੈਣ ਵਾਸਤੇ ਤੁਸੀਂ ਗੱਲ ਕਰਦੇ ਵੀ ਉਹ ਪੱਠੇ ਲਿਆਉਣਾ ਇੱਕ ਮੁਸ਼ਕਲ ਕੰਮ ਹੈ। ਹਾਂਜੀ। ਅਤੇ ਇੰਨੇ ਜਾਨਵਰਾਂ ਦੇ ਤੁਹਾਨੂੰ ਇਕੱਲਿਆਂ ਲਿਆਉਣੇ ਪੈਣ ਅਤੇ ਲਿਆ ਸਕਦੇ ਹੋ? ਲਿਆਉਂਦੇ ਆ। ਘਰੇ ਲਿਆਉਂਦੇ ਵੀ ਨੇ? ਲਿਆਉਂਦੇ ਨੇ। ਕਿੰਨੇ ਪੱਠੇ ਇਹਨਾਂ ਵਾਸਤੇ ਲਿਆਉਂਦੇ ਹੋ ਇੱਕ ਦਿਨ? ਇਹਨਾਂ ਵਾਸਤੇ ਪੱਠੇ ਕੋਈ 3-4 ਜਿਹੜੇ ਲੈ ਆਈਦਾ, 10 ਰਫੇੜੀ ਦਾ ਲੈ ਆਉਂਦੇ ਨੇ ਪੱਠੇ। ਯਾਨੀ ਕਿ ਸੌਖਾ ਕੰਮ ਹੈ? ਸੌਖਾ ਕੰਮ। ਜ਼ਮੀਨ ਕਿੰਨੀ ਜੇ ਇਹਨਾਂ ਵਾਸਤੇ ਜਾਂਦਾ? ਜ਼ਮੀਨ ਇਹਨਾਂ ਵਾਸਤੇ ਹੈ ਕੋਈ 18 ਕਿੱਲੇ। 18 ਕਿੱਲੇ ਜ਼ਮੀਨ? 18 ਕਿੱਲੇ ਦੇ ਵਿੱਚ ਕਿਹੜਾ ਕਿਹੜਾ ਪੱਠਾ ਬੀਜਿਆ ਤੇ? 18 ਕਿੱਲੇ 'ਚ ਬੀਜਿਆ ਛਟਾਲਾ, ਭਾਂਟਲਾ ਬਸ, ਠੀਕ। ਬਾਕੀ ਕਣਕ ਬੀਜੀ ਦਾ ਕੋਈ 6 ਕਿੱਲੇ। ਛੇੜ ਦਾ ਨਿਜ਼ਾਮ ਜਿਹੜਾ ਬਣਾਇਆ ਦਾ ਜੇ ਤੁਹਾਡੇ ਖਿਆਲ ਨਾਲ ਇਹ ਠੀਕ ਹੈ? ਹਾਂਜੀ। ਡੰਗਲ ਜਿਹੜੇ ਨੇ ਉਹ ਕੰਫਰਟੇਬਲ ਰਹਿੰਦੇ ਨੇ? ਹਾਂਜੀ, ਠੀਕ ਹੈ। ਅੱਛਾ ਸਰ ਸਾਨੂੰ ਇਹ ਦੱਸੋ ਕਿ ਮਾਸ਼ਾਅੱਲਾ ਛੋਟੀ ਜਿਹੀ ਉਮਰ 'ਚ ਵੱਡਾ ਕੰਮ ਸ਼ੁਰੂ ਕਰ ਲਿਆ। ਹਾਂਜੀ। ਅਤੇ ਕਦੇ ਤੁਹਾਡਾ ਦਿਲ ਅੱਕਿਆ ਨਹੀਂ ਕਿ ਕਿਹੜੇ ਕੰਮ 'ਚ ਵੜ? ਅੱਛਾ ਅੱਕਦੇ ਕਿ ਫਿਰ ਬੰਦਾ ਅੱਕ ਫਿਰ ਕਰਨਾ ਹੀ ਪੈਂਦਾ, ਹੁਣ ਤੁਹਾਨੂੰ ਨਿੱਕੀ ਉਮਰ ਤੋਂ ਲੱਗੇ ਤਾਂ ਉਹਨੂੰ ਕਰਨਾ ਹੀ ਪੈਣਾ। ਠੀਕ ਹੈ। ਯਾਨੀ ਕਿ ਤੁਸੀਂ ਅੱਕ ਕਦੋਂ ਜਾਂਦੇ ਆ ਦੱਸ ਦਿਓ? ਅੱਕ ਉਦੋਂ ਜਾਂਦੇ ਆ ਜਦੋਂ ਕੋਈ ਬੁਖਾਰ ਸ਼ਿਕਾਰ ਹੋਏ ਨਹੀਂ ਕਿ ਬੰਦੇ ਜੀਅ ਕਰਦਾ ਕਰਨ ਨੂੰ, ਉਦੋਂ ਜਾ ਕੇ ਅੱਕਨੇ ਆ। ਜਦੋਂ 1.5 ਲੱਖ ਰੁਪਇਆ ਲੱਭੇ ਤਾਂ ਫਿਰ ਸਿੱਧੇ ਹੋਏ ਨੇ। ਅੱਛਾ ਇਹ ਦੱਸੋ ਸਾਨੂੰ, ਇਹ ਦੱਸੋ ਤੁਸੀਂ ਕਿ ਅੱਕਣ ਦੀ ਗੱਲ ਕਰਦੇ ਪਏ ਤੁਸੀਂ, ਯਾਨੀ ਕਿ ਤੁਸੀਂ ਅੱਗੋਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ? ਕੋਈ ਕੰਮ ਚੇਂਜ ਕਰੋਗੇ ਕਿ ਇਹਨੂੰ? ਇਨਸ਼ਾਅੱਲਾ ਇਹੀ ਕੰਮ ਰੱਖਾਂਗੇ। ਇਹੀ ਕੰਮ ਰੱਖੋਗੇ? ਹਾਂਜੀ। ਤੇ ਜਿਹੜੇ ਰੂਟੀਨ 'ਚ ਰੱਖੋਗੇ ਜਾਂ ਵਧਾਓਗੇ ਇਹਨੂੰ? ਵਧਾਵਾਂਗੇ, ਨਾਲ ਕੋਈ ਪੰਪ ਸ਼ੰਪ ਦਾ ਕੰਮ ਕਰਾਂਗੇ ਜੀ। ਠੀਕ ਹੈ। ਅੱਛਾ ਜਿਹੜੇ ਲੋਕ ਵੀਰ ਭਰਾ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਕੀ ਮਸ਼ਵਰਾ ਦਿਓਗੇ ਇਹ ਕੰਮ ਕਿਸ ਤਰ੍ਹਾਂ ਦਾ? ਕੰਮ ਅੱਛਾ ਜੇ ਕਰ ਲਓ, ਬੰਦਾ ਫਾਇਦਾ ਵੀ ਹੁੰਦਾ ਅਤੇ ਇਹਦੇ 'ਚ ਨੁਕਸਾਨ ਕੋਈ ਨਹੀਂ। ਬੰਦਾ ਦੁੱਧ ਛੋ ਦੇ ਲਿਆ, 2 ਸਾਲ ਦੇ ਲਿਆ, ਪੈਸੇ ਪੂਰੇ ਹੋ ਜਾਂਦੇ ਨੇ। ਠੀਕ ਹੈ। ਅੱਛਾ ਇੱਕ ਬੰਦਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ, ਹਾਂਜੀ, ਉਹਨੂੰ ਨਹੀਂ ਪਤਾ, ਉਹਨੂੰ ਕਰ ਲੈਣਾ ਚਾਹੀਦਾ ਕਿ ਜਾਂ ਪਹਿਲੇ ਸਿੱਖਣਾ ਚਾਹੀਦਾ? ਪਹਿਲੇ ਸਿੱਖਣਾ ਚਾਹੀਦਾ, ਸਿੱਖੇ ਕੋਈ ਮਹੀਨਾ ਡੇਢ ਬੰਦਾ ਡੰਗਰਾਂ ਵੇਖੇ ਫਿਰ ਜਾ ਕੇ ਕੰਮ ਸ਼ੁਰੂ ਕਰੇ।